ठाकुर तुम पैर दास जियो पिंड सब तेरे रास हम मात पिता हम बारक तेरे तुमरे केरे पा मैं सुख कनेरे कोहे न जाना तुमरा अंत उचत ऊचा भगवंत सगल समगरी तुमरा सूत्र तारी तुम ते हो सो आज्ञाकारी तुम्हारी गत मित तुम्हें जानी नानक दास सदा कुर्बानी बोलो जी वाहे गुरु। एक ओंकार वाहेगुरु जी की फतेह। श्री भगवती जी सहाय वार श्री भगवती जी की पातशाही दसवें प्रथम भगवती समरकाय गुरु नानक लई त्याय फिर अंगद गुरु ते अमरदास रामदासा हुई सहाय अर्जुन हर गोबिंद नौ सिमरौ श्री हर राय श्री हर कृष्ण ते आइय जिस डिठे सब दुख जाय तेक बहादुर सिमरै घर नौ निधि आवे ताए सब थाई होए सहाय दसवां पातशाह साहिब श्री गुरु गोबिंद सिंह साहिब जी सब थाई होए सहाय दसां पातशाहियां दी जोत साहिब श्री गुरु ग्रंथ साहिब जी दे पाठ दीदार दा ध्यान धर के भलौ जी वाहे गुरु। पंजां प्यारियां च साहिबजादियां चाली मुक्तियां हठियां जपियां तपियां जिन्हां नाम जपिया वंड छकिया देख चलाई ते गवाही देख के अणडिठ कीता तिन्हां प्यारियां सत्यारियां दी कमाई दा ध्यान धर के खालसा जी भलौ जी वाहे गुरु। जिन्हां सिंघां सिंघणियां धर्म हित शीश दित्ते बंद बंद कटाए खोपरियां लहाइयां चरखियां ते चढ़े आड़ियां नाल चराए गए गुरुद्वारियां दी सेवा लई कुर्बानियां कीतियां धर्म नहीं हारिया सिखी केसां सुवासा नाल निभाई तिन्हां दी कमाई दा ध्यान धर के खालसा जी भलौ जी वाहे गुरु। पंजां तख्तां सरबत गुरुद्वारियां दा ध्यान धर के भलौ जी वाहे गुरु। प्रथमै सरबत खालसा जी की अरदास है जी सरबत खालसा जी को वाहे गुरु वाहे गुरु वाहे गुरु। चित आवे चित आवन का सदका सर्व सुख होए जहां जहां खालसा जी साहिब तां तां रच्छिया रियाए तो देख तेग फतेह बिरध की पैज पंथ की जीत श्री साहिब जी सहाय खालसे जी के बोल बाले भलौ जी वाहे गुरु। सिखा नु सिखी दान केस दान रहत दान बबेक दान विसा दान प्रोसा दान दाना सिर दान नाम दान श्री अमृत सर जी के इशनान चौंकियां झंडे बुंगे जुगो जुग अटल धर्म का जयकार भलौ जी वाहे गुरु। सिखा दा मन नीवा मत उची मत दा राखा आप वाहे गुरु। हे अकाल पुरख अपने पंथ दे सदा सहाई दतार जियो श्री ननकाणा साहिब ते होर गुरुद्वारियां गुरुधामां दे जिन्हां तों पंथ नूं विछोड़िया गया है खुले दर्शन दीदार सेवा संभाल दा दान खालसा जी नूं बख्शो हे निमाणे आंदे मान
ਨਿਤਾਣ ਆਂਦੇ ਤਾਣ ਨਿਓਟ ਆਂਦੀ ਓਟ ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਹਜੂਰ ਬਾਲਾ ਪ੍ਰੀਤਮ ਸਾਹਿਬ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਾਵਨ ਦਰਬਾਰ ਗੁਰਦੁਆਰਾ ਸ੍ਰੀ ਬੰਬਲਾ ਸਾਹਿਬ ਧੰਨ ਧੰਨ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜੂਰ ਸੁਖ ਮਨੀ ਸੁਖ ਅਮਰਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ ਸ੍ਰੀ ਸੁਖਮਨੀ ਸਾਹਿਬ ਜਪ ਜੀ ਸਾਹਿਬ ਜਾਪ ਸਾਹਿਬ ਸਵਈਏ ਚੌਪਈ ਆਨੰਦ ਸਾਹਿਬ ਸਿਮਰਨ ਸ਼ਬਦ ਚੌਂਕੀ ਕੀ ਅਰਦਾਸ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ ਸਰਬੱਤ ਆਈ ਹੋਈ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾ ਸੇਵਾ ਦਰ ਪ੍ਰਵਾਨ ਕਰਨੀ ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਵੱਲੋਂ ਕੜਾ ਪ੍ਰਸ਼ਾਦ ਭੇਟ ਕੀਤਾ ਗਿਆ ਤਿਨ੍ਹਾਂ ਦੀ ਅਰਦਾਸ ਸਮੂਹ ਸੰਗਤ ਅਤੇ ਟਹਿਲੂਆਂ ਦੀ ਅਰਦਾਸ ਸਰਬੱਤ ਨੂੰ ਸਿੱਖੀ ਸਿਦਕ ਭਰੋਸਾ ਨਾਮ ਦਾਨ ਬਖਸ਼ਣਾ ਸਰਬੱਤ ਦੇ ਕਾਰਜ ਰਸ ਕਰਨੇ ਘਰ ਪਰਿਵਾਰਾਂ ਅੰਦਰ ਸੁਖ ਸ਼ਾਂਤੀ ਚੜ੍ਹਦੀ ਕਲਾ ਦੇ ਅਰੋਗਤਾ ਬਖਸ਼ਣੀ ਕਾਰੋਬਾਰਾਂ ਵਿੱਚ ਵਾਧੇ ਬਖਸ਼ਣੇ ਸ਼ੁਭ ਮਨੋਕਾਮਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ ਆਪ ਜੀ ਦੇ ਹਜੂਰ ਕੜਾ ਪ੍ਰਸ਼ਾਦੀ ਦੇ ਹਾਜ਼ਰ ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗਿਆ ਭਈ ਅਕਾਲ ਕੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਆ ਜੋ ਪ੍ਰਭ ਕੋ ਮਿਲਬੋ ਚਹੈ ਰਾਜ ਕਰੇਗਾ ਖਾਲਸਾ ਪਾਰ ਹੋਏ ਸਭ ਮਿਲਾਂਗੇ ਹੀ ਕਰ ਫੋਰ ਦਲੀਸ ਸਿਰ ਤੇਗ ਬਹਾਦਰ ਸੀ ਕਿਰਿਆ ਤੇਗ ਬਹਾਦਰ ਕੇ ਚਲਤ ਹੈ ਸਭ ਜਗ ਪਇਓ ਬੋਲੇ ਸੋਨਿਆਲ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹੈ ਸੇਵਕ ਜਨ ਮਾਨੈ ਪਰਤਖ ਗੁਰੂ ਨਿਸਤਾਰੇ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਏ ਪਰਮਗਤ ਮੇਰੇ ਜਲ ਨ ਬੁਝੇ ਸ਼ੀਤਲ ਹੋਏ ਮਨਵਾ
ਸਤਿਗੁਰ ਕਾ ਦਰਸ਼ਨ ਪਾਏ ਜੀਓ, ਦਰਸ਼ਨ ਪਿਆਸੇ ਦਿਨ ਸਰਾਤ, ਚਿਤਵਾ ਅਨੰਦਿਨ ਨੇਤ, ਖੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੇਤ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਆ, ਤਨਾਸਰ ਮਹੱਲਾ ਪੰਜਵਾਂ, ਦੇਨ ਦਰਦ ਨਿਵਾਰ ਠਾਕੁਰ, ਰੱਖ ਜਨ ਕੇ ਆਪ, ਤਰਨ ਤਰਨ ਹਰ ਨਿਦ, ਦੁਖ ਨ ਸਕੈ ਬਿਆਪ, ਦੇਨ ਦਰਦ ਨਿਵਾਰ ਠਾਕੁਰ, ਰੱਖ ਜਨ ਕੇ ਆਪ, ਤਰਨ ਤਾਰਨ ਹਰ ਨਿਦ, ਦੁਖ ਨ ਸਕੈ ਬਿਆਪ, ਸਾਧੋ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨ ਸੁਝਾ, ਇਹ ਜਤਨ ਕਾਟ ਕਲਕਾਲ, ਰਹਾਉ ਆਦਿ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਇ, ਜਨਮ ਮਰਨ ਨਿਵਾਰ ਹਰ ਜਪ, ਸਿਮਰ ਸਵਾਮੀ ਸੋਏ, ਵੇਦ ਸਿਮਰਤ ਕਥਾ ਸ਼ਾਸਤਰ, ਭਗਤ ਕਰੈ ਵਿਚਾਰ, ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ, ਚਰਨ ਕਮਲ ਆਧਾਰ ਜਨ ਕਾ, ਰਾਸ ਪੁੰਜ ਏਕ, ਤਾਣ ਮਾਣ ਦੇਵਾਣ ਸੱਚ, ਨਾਨਕ ਕੇ ਪ੍ਰਭ ਟੇਕ, ਚਰਨ ਕਮਲ ਆਧਾਰ ਜਨ ਕਾ, ਰਾਸ ਪੁੰਜ ਏਕ, ਤਾਣ ਮਾਣ ਦੇਵਾਣ ਸੱਚ, ਨਾਨਕ ਕੇ ਪ੍ਰਭ ਟੇਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਾਵਨ ਪਰਮਾਰ ਅੰਗ 675 ਤੇ ਤਨਾਸਰੇ ਮਹੱਲਾ ਪੰਜਵਾਂ, ਦੇਨ ਦਰਦ ਨਿਵਾਰ ਠਾਕੁਰ, ਰੱਖ ਜਨ ਕੀ ਆਪ, ਤਰਨ ਤਾਰਨ ਹਰ ਨਿਦ, ਦੁਖ ਨਾ ਸਕੈ ਬਿਆਪ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।